अज तीन चार मुद्दों पर मैं अज गल करना चाहना। सब तो पहला जिहड़ा अहम मुद्दा है वो है कोविड की लड़ाई। कोविड की लड़ाई कल्ली ऐ नहीं है कि आप कल्ला ऑक्सीजन प्रबंध कर दिए कोई खत्म होगी या दवाई प्रबंध करके खत्म होगी। कोविड की लड़ाई एक लंबी लड़ाई है, प्लैनिंग नाल लड़न वाली लड़ाई है। तो मैं कह सकता इस कोविड की जंग विच पंजाब सरकार नाकाम रही है, फेल हुई है। तो इस फेलियर का वड्डा कारण मुख्यमंत्री कैप्टन अमरिंदर सिंह ते उन्हां दी मंत्रियों की नीयत, जिस जंग विच जरनैल आप अगे होके अगवाई ना करे, उन्हां दे सिपा सलार अगे होके अगवाई ना करन, वह जंग कितें जीती नहीं जाती। आ वड्डी कारण नुकसान अपनी 13,000 मौतों का होया है। वड्डा कारण है कि मुख्यमंत्री अपनी जान बचाउण ते लगे रहे, पंजाब की जनता की जान बचाउण दा उन्होंने कोई फिक्र नहीं सी। इत्थे जिवें मैं पहले कहा, ना हॉस्पिटल का प्रबंध सी, ना दवाइया का, ना ऑक्सीजन का कोई प्रबंध नहीं सी। चलो मैं वधाई दिना श्रोमणी गुरद्वारा प्रबंधक कमेटी ते बाकी प्राइवेट संस्था जिन्होंने इस मैदान जंग विच आके मदद की, इस औखी घड़ी विच साथ दिता। मैं हुण भी बेनती करना चाहना, अज जंग लड़न जितनी है तो एक इक्को ही कारण आप जित सकते हैं कि आप अपने पंजाबियों नूं वैक्सीनेट कराइए, इंजैक्शन लवाइए, वैक्सीनेशन लवाइए। पर उत्थे भी मैं देखिया जिवें पहली हस्पताल नहीं बनाने या ऑक्सीजन का प्रबंध किया, उवें ही उही कमी हुण उही उसी दिशा च पंजाब सरकार दी चल रही है। हुण वैक्सीनेशन च भी वैक्सीनेशन पंजाब सरकार कल्ली डिक्की आंदी है, सेंटर सरकार करे तो फिर असीं करांगे। जिम्मेवारी सब तो पहले मुख्यमंत्री दी है। मैं मुख्यमंत्री नूं बेनती करदा इमीजिएटली अगले 3-4 दिनां दे अंदर कैबिनेट मीटिंग बुलाओ, 1,000 करोड़ रुपया तुसीं एलोकेट करो वैक्सीनेशन लैण वास्ते। पंजाब सरकार मिशन बनाए कि दिसंबर तक 6 महीने 7 महीने के अंदर असी सारे पंजाब नूं वैक्सीनेट कर देना है। मिशन प्रोग्राम सारा काम छड़ के सारे मंत्रियों का, सारे अफसर का, हर डिप्टी कमिश्नर का, SDM का, सारे का मिशन होना चाहिए कि असी 6 महीने वैक्सीनेट करना है। वैक्सीनेट करने वास्ते सब तो वड्डी लोड़ है वैक्सीन खरीदनी। वैक्सीनेशन अवेलेबल है, स्पुटनिक वैक्सीनेशन भी आ गया, कोवैक्सीन भी नहीं बनी जाते हैं, पर पैसे की कमी है। क्योंकि पैसे की कमी नहीं है, सरकार की नीयत की कमी है। आप कैप्टन साहब देख रहे हैं कि जो सेंटर सरकार सानू मुफ्त दे रहे वो चला लीए, नहीं चलना, वो तो थोड़ा ही देंगे। तो सारे सूबे जिन्ने सारे सूबे है, महाराष्ट्र, मैं बॉम्बे की म्युनिसिपल कारपोरेशन दे नूं मैं वधाई देना चाहना, जिस तरीके ना उन्होंने लड़ाई लड़ी है, जिस तरीके ना उन्होंने बॉम्बे म्युनिसिपल कारपोरेशन ने 600 करोड़ रुपया वैक्सीनेशन खरीदने वास्ते एलोकेट करके उन्होंने वैक्सीनेशन का प्रबंध करा। जे कारपोरेशन बॉम्बे म्युनिसिपल कारपोरेशन कर सकती है तो पंजाब सूबा क्यों नहीं कर सकता। सो 1,000 करोड़ रुपये की वैक्सीन आऊगी। तो मैं कह सकता, तो मैं अज आ भी ऐलान करता श्रोमणी अकाली दल के सारे वर्कर उस वैक्सीनेशन ड्राइव में अगे होकर हिस्सा लेंगे। असी पिंड पिंड प्रेर करांगे, प्रेरणा करांगे लोगों नूं। ते जिहड़ी गलत फहमियां वैक्सीनेशन के खिलाफ फैलाई जा रही हैं, वह गलत फहमियां दूर करन दा असी पूरा प्रयत्न करांगे। पर होना मुख्यमंत्री दे, मैं एग्जाम्पल देना चाहना है। 8 दिन पहले असी फैसला किया जो अखबारों च मैं पढ़िया कि वैक्सीनेशन मिल नहीं रही, वैक्सीनेशन की कमी है। मैं फिर टैलीफोन किए 5-4 जगह पर, मैं स्पुटनिक कंपनी ना भी गल की, मैं कोवैक्सीन गल की, वो कहते साढ़े को पे है। मैं क्या फिर आ के उन्होंने कहना पेमेंट भेजो तो लै लो। मैं शायद चैक करना चाहता कि शायद पेमेंट सही करे। मैं असी SGPC ने पेमेंट भेजी तो 4 दिन के अंदर अंदर एयरलिफ्ट होकर गुरु रामदास हॉस्पिटल वैक्सीनेशन पहुँच गई है। अगले हफ्ते SGPC आप वैक्सीनेशन शुरू करूगी। जे SGPC कर सकती है फिर क्यों पंजाब सरकार कितने सुते पी है
ਇਸ ਕਰਕੇ ਸਭ ਤੋਂ ਵੱਡੀ ਪ੍ਰਾਇੋਰਟੀ ਮੁੱਖ ਮੰਤਰੀ ਨੂੰ ਮੈਂ ਬੇਨਤੀ ਕਰਦਾ ਵੈਕਸੀਨੇਸ਼ਨ ਦੀ ਰੱਖਣ। ਦੂਜੀ ਪ੍ਰਾਇੋਰਟੀ, ਪਹਿਲੀ ਜਿਹੜੀ ਵੇਵ ਆਈ ਹੈ ਜਾਂ ਸੈਕਿੰਡ ਵੇਵ ਆਪਣੀ ਆਈ ਹੈ ਕੋਵਿਡ ਦੀ, ਜਿਹਦੇ ਵਿੱਚ ਪਿਛਲੇ ਇੱਕ ਮਹੀਨੇ ਦੇ ਅੰਦਰ ਤਕਰੀਬਨ 4,000 ਮੌਤਾਂ ਹੋ ਗਈਆਂ ਪੰਜਾਬ 'ਚ ਇਕੱਲੇ। ਸਭ ਤੋਂ ਜ਼ਿਆਦੀਆਂ ਮੌਤਾਂ ਪੂਰੇ ਦੇਸ਼ ਵਿੱਚ ਸਭ ਕਿਸੇ ਸੂਬੇ 'ਚ ਹੋਈਆਂ ਅਤੇ ਪੰਜਾਬ 'ਚ ਹੋਈਆਂ 4,000 ਮੌਤਾਂ। ਕਾਰਨ ਕੀ ਹੈ? ਆਪਣੇ ਜਿੰਨੇ ਹਸਪਤਾਲ ਹੈ ਇੱਥੇ ਲੋੜ ਸੀ ਵੈਂਟੀਲੇਟਰ ਦੀ, 22 ਜ਼ਿਲ੍ਹਿਆਂ ਵਿੱਚੋਂ 17 ਜ਼ਿਲ੍ਹਿਆਂ ਵਿੱਚ ਕੋਈ ਵੈਂਟੀਲੇਟਰ ਨਹੀਂ ਹੈ, ਨਾ ਕੋਈ ਚਲਾਉਣ ਵਾਲੇ ਹੈ। ਸੋ ਮੈਂ ਮੁੱਖ ਮੰਤਰੀ ਨੂੰ ਦੂਜੀ ਬੇਨਤੀ ਕਰਨਾ ਚਾਹੁੰਦਾ, ਇਮੀਡੀਏਟਲੀ 2,000 ਵੈਂਟੀਲੇਟਰ ਦਾ ਆਰਡਰ ਦੇਣ। ਵਿਦ ਇਨ 3 ਮੰਥਸ ਉਹ ਵੈਂਟੀਲੇਟਰ ਇੰਸਟਾਲ ਕੀਤੇ ਜਾਣ, 2,000 ਹਰ ਹੋਸਪਿਟਲ ਵਿੱਚ ਡਿਸਟ੍ਰਿਕਟ ਵੈਂਟੀਲੇਟਰ ਹੋਣ, ਅਤੇ ਇਮੀਡੀਏਟਲੀ 2,000 ਜਿਹੜੇ ਵੈਂਟੀਲੇਟਰ ਚਲਾਉਣ ਵਾਲੀ ਰਿਕਰੂਟਮੈਂਟ ਇਮੀਡੀਏਟਲੀ ਆਰਡਰ ਕਰਕੇ ਅਤੇ ਉਹਨਾਂ ਨੂੰ ਆਰਡਰ ਕਰਨ, ਕਿਉਂਕਿ ਜਿਹੜੀ ਥਰਡ ਵੇਵ ਜਿਹੜੇ ਲੋਕ ਕਹਿ ਰਹੇ ਆ, ਜਿਹੜੇ ਥਰਡ ਵੇਵ ਆਊਗੀ ਉਹ ਬੱਚਿਆਂ ਨੂੰ ਬੜਾ ਉਹਦਾ ਤੇ ਖਤਰਾ ਹੋ ਸਕਦਾ। ਅਤੇ ਜੇ ਅੱਜ ਨਹੀਂ ਤਿਆਰ ਹੋਵੋਗੇ ਆਪਾਂ ਥਰਡ ਵੇਵ ਵਾਸਤੇ, ਤਾਂ ਇਹ ਤੋਂ ਵੱਡਾ ਨੁਕਸਾਨ, ਦੂਜੀ ਵੇਵ ਨਾਲ ਵੀ ਵੱਡਾ ਨੁਕਸਾਨ ਆਪਣਾ ਹੋ ਸਕਦਾ। ਸੋ ਦੂਜੀ ਗੱਲ, ਮੁੱਖ ਮੰਤਰੀ ਨੂੰ ਆ ਵੈਂਟੀਲੇਟਰ ਦਾ ਮੈਂ ਅੱਜ ਕਹਿ ਰਿਹਾ, ਮੈਂ ਬੇਨਤੀ ਕਰ ਰਿਹਾ, ਮੈਨੂੰ ਉਮੀਦ ਹੈ ਕਿ ਸੁਣਗੇ, ਪਰ ਮੈਂ ਜਾਇਜ਼ਾ ਦੇਖਿਆ 15-20 ਦਿਨਾਂ ਦੇ ਹਾਲਾਤ ਦੇਖੀ ਹੈ, ਸਰਕਾਰ ਨੇ ਜੋ ਜੋ ਮੈਂ ਬੇਨਤੀਆਂ ਕੀਤੀਆਂ ਕੋਈ ਉਹਦੇ ਤਰਫ ਪ੍ਰਵਾਹ ਨਹੀਂ ਕੀਤੀ। ਮੈਂ ਇੱਕ ਆਹ ਵੀ ਕਰਨਾ ਚਾਹੁੰਦਾ ਕਿ ਜਿਹੜਾ ਬਿਜਲੀ ਦੇ ਰੇਟ ਆਪਾਂ ਵਾਟਰ ਅਤੇ ਹੋਰ ਟੈਕਸਿਸ ਜਿਹੜੇ ਹੈਗੇ ਪੰਜਾਬ ਸਰਕਾਰ ਲੈ ਰਹੀ ਹੈ, ਉਹ ਸਾਰੇ ਟੈਕਸ ਇਮੀਡੀਏਟਲੀ 6 ਮਹੀਨੇ ਵਾਸਤੇ ਬੰਦ ਕਰ ਦੇਣੇ ਚਾਹੀਦੇ ਆ। ਕੋਈ ਬਿਜਲੀ ਬਿੱਲ ਵੀ ਵੱਧ ਕੇ, ਕਿਉਂਕਿ ਗਰੀਬ ਹੈ ਵਿਚਾਰਾ, ਕੋਈ ਟੈਕਸੀ ਚਲਾਉਂਦਾ ਟੈਕਸੀ ਨਹੀਂ ਚਲਾ ਸਕਦਾ ਕਿਉਂਕਿ ਲੋਕਡਾਊਨ ਹੈ, ਉਹਦੀ ਕਿਸ਼ਤ ਨਹੀਂ ਭਰ ਸਕਦਾ, ਬਿਜਲੀ ਦਾ ਬਿੱਲ ਕਿੱਥੋਂ ਭਰੂਗਾ? ਦੁਕਾਨਦਾਰ ਨਹੀਂ ਆਪਣੇ ਕੋਈ ਕਿਸ਼ਤ ਭਰ ਸਕਦਾ, ਬਿਜਲੀ ਦਾ ਬਿੱਲ ਕਿੱਥੋਂ ਭਰੂਗਾ? ਸੋ ਆਹ ਫੈਸਲਾ ਮੁੱਖ ਮੰਤਰੀ ਜੀ ਨੂੰ ਕਰਨਾ ਚਾਹੀਦਾ। ਮੈਂ ਸੈਂਟਰ ਦੀ ਸਰਕਾਰ ਨੂੰ ਇੱਕ ਬਹੁਤ ਵੱਡੀ, ਮੈਂ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਵੈਕਸੀਨ ਜਿਹੜਾ ਹੈ ਇਹਦੇ 'ਤੇ GST ਲੱਗਿਆ, 5% GST ਵੈਕਸੀਨ 'ਤੇ ਹੈ। ਕੀ ਸੈਂਟਰ ਸਰਕਾਰ ਵੈਕਸੀਨ ਤੋਂ ਵੀ ਪੈਸਾ ਕਮਾਉਣਾ ਚਾਹੁੰਦੀ ਹੈ? ਹੁਣ ਜੇ 5,000 ਜਾਂ 50,000 ਕਰੋੜ ਲੱਗੂਗਾ ਵੈਕਸੀਨ ਦੇਣ ਵਾਸਤੇ, ਦੇਖੋ 2,500 ਕਰੋੜ ਦਾ ਇਕੱਲਾ ਟੈਕਸ ਲੈ ਜਾਣਗੇ। ਹੁਣ ਜੋ SGPC ਨੇ ਜੋ ਲਿੱਤੇ ਹੈ, ਉਹ ਮੈਂ ਹੈਰਾਨ ਰਹਿ ਗਿਆ, ਜਦੋਂ ਟੈਕਸ GST ਭਰ ਕੇ ਸਾਨੂੰ ਭਰਨਾ ਪਿਆ SGPC ਨੂੰ ਵੈਕਸੀਨ ਵਾਸਤੇ। ਮੈਂ ਗਵਰਨਮੈਂਟ ਆਫ ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦਾ, ਵੈਕਸੀਨ 'ਤੇ GST ਹਟਾ ਦੇਣਾ ਚਾਹੀਦਾ, ਵੈਂਟੀਲੇਟਰ 'ਤੇ GST ਹਟਾ ਦੇਣਾ ਚਾਹੀਦਾ। ਜਿੰਨੀਆਂ ਲਾਈਫ ਸੇਵਿੰਗ ਡਰੱਗਸ ਹੈ ਜਿਹੜੀਆਂ ਅੱਜ ਲੋੜ ਹੈ, ਉਹਨਾਂ 'ਤੇ GST ਹਟਾ ਦੇਣਾ ਚਾਹੀਦਾ, ਨਹੀਂ ਤਾਂ ਮੈਂ ਕਹਿੰਦਾ ਕਿ ਉਹਨਾਂ ਦੇ ਦਿਲ 'ਚੋਂ ਦਰਦ ਨਹੀਂ ਜਿਹੜਾ ਹੋਣਾ ਚਾਹੀਦਾ। ਅਤੇ ਜਿਹੜੇ ਮੈਂ ਮੈਂ ਦੂਜੀਆਂ ਮੰਗਾਂ ਪਿਛਲੇ 5-7 ਦਿਨਾਂ 'ਚ ਮੈਂ ਕਹਿ ਰਿਹਾ ਪੰਜਾਬ ਸਰਕਾਰ ਨੂੰ, ਜਿਹੜੇ ਹਲੇ ਤੱਕ ਉਹਨੇ ਨੋਟਿਸ ਨਹੀਂ ਦਿੱਤਾ ਕਿ ਜਿਹੜੇ ਵੀ ਲੋਕਾਂ ਦੇ ਪਰਿਵਾਰ ਯਤੀਮ ਹੋ ਗਏ ਲੋਕ, ਜਾਂ ਜਿਨ੍ਹਾਂ ਦੇ ਬੱਚੇ ਇਕੱਲੇ ਰਹਿ ਗਏ, ਉਹ ਬੱਚਿਆਂ ਦੀ ਪੜ੍ਹਾਈ ਪੂਰੀ ਮੁਫਤ ਹੋਣੀ ਚਾਹੀਦੀ ਹੈ ਕਾਲਜ ਤੱਕ। ਜਿਹੜੇ ਪਰਿਵਾਰ ਦੇ ਬ੍ਰੈਡ ਅਰਨਰ ਪਰਿਵਾਰ ਖਤਮ ਹੋ ਗਏ, ਉਹਨਾਂ ਨੂੰ ਪਰਮਨੈਂਟ 6,000 ਰੁਪਇਆ ਮਹੀਨੇ ਦੀ ਪੈਨਸ਼ਨ ਪੰਜਾਬ ਸਰਕਾਰ ਨੂੰ ਲਾਉਣੀ ਚਾਹੀਦੀ ਹੈ। ਅਤੇ ਜਿਹੜੇ ਅੱਜ ਦਵਾਈ, ਜਿਹੜਾ ਬਲੈਕ ਫੰਗਸ ਹੈ, ਬਲੈਕ ਫੰਗਸ ਬੜੀ ਖਤਰਨਾਕ ਦਵਾਈ ਬਿਮਾਰੀ ਹੈ। ਅਤੇ ਸਭ ਤੋਂ ਮੈਂ ਕਈ CMC DMC ਮੈਂ ਸਾਰੇ ਹੋਸਪਿਟਲਾਂ ਨਾਲ ਪਿਛਲੇ 2 ਦਿਨ ਗੱਲ ਕੀਤੀ ਕਿ ਇਹਦਾ ਸਮੱਸਿਆ ਕੀ ਹੈ, ਕਿਉਂਕਿ ਮੈਨੂੰ ਟੈਲੀਫੋਨ ਆ ਰਹੇ ਹੈ ਲੋਕਾਂ ਦੇ ਕਿ ਸਾਨੂੰ ਇੰਜੈਕਸ਼ਨ ਦਵਾ ਦਿਓ, ਸਾਨੂੰ ਆਹ ਦਵਾ ਦਿਓ। ਬਲੈਕ ਫੰਗਸ ਦੇ ਇੰਜੈਕਸ਼ਨ ਅਵੇਲੇਬਲ ਨਹੀਂ ਹੈ। ਪੰਜਾਬ ਮੁੱਖ ਮੰਤਰੀ ਜੀ ਨੂੰ ਇਮੀਡੀਏਟਲੀ ਸੈਕਟਰੀ ਮੰਤਰੀ ਜਿਹੜਾ ਹੈਗਾ ਆਪਣਾ ਹੈਲਥ ਮਿਨਿਸਟਰ ਨੂੰ ਇਮੀਡੀਏਟਲੀ ਭੇਜਣਾ ਚਾਹੀਦਾ, ਪਤਾ ਕਰਨ ਕਿੱਥੇ ਬਲੈਕ ਫੰਗਸ ਦੇ ਇੰਜੈਕਸ਼ਨ ਅਵੇਲੇਬਲ, ਪੇਮੈਂਟ ਕਰਨ ਅਤੇ ਉੱਥੇ ਲੈ ਕੇ ਸਟਾਕ ਕਰਨ। ਜਿਹੜੇ ਮਿਹਨਤੀਆਂ ਸੂਬੇ ਆ, ਜਿਹੜੇ ਅੱਗੇ ਵਧੂ ਵਾਲੇ ਮੁੱਖ ਮੰਤਰੀ ਹੈ, ਉਹਨਾਂ ਨੇ ਸਾਰਾ ਇੰਤਜ਼ਾਮ ਕਰੀ ਬੈਠੇ ਆ। ਜੈ ਜੇ ਰੌਲੇ ਪੰਜਾਬ 'ਚ ਪੈ ਰਿਹਾ, ਦੂਜੇ ਸੂਬਿਆਂ 'ਚ ਕਿਉਂ ਨਹੀਂ ਹੈ? ਕਿਉਂਕਿ ਉਹਨਾਂ ਦੇ ਮੁੱਖ ਮੰਤਰੀ ਆਪ ਅੱਗੇ ਹੋ ਕੇ ਲੜਾਈ ਲੜ ਰਹੇ ਆ। ਆਪਣਾ ਮੁੱਖ ਮੰਤਰੀ ਘਰੇ ਫਾਰਮ ਹਾਊਸ 'ਚ ਬੈਠੇ ਆ 6 ਮਹੀਨੇ 'ਚ 1.5 ਸਾਲ ਦੇ। ਦੂਜੀ ਗੱਲ ਜਿਹੜੀ ਮੈਂ ਆਉਣਾ ਚਾਹੁੰਦਾ ਆ ਹੈਗੀ ਕਿਸਾਨੀ ਜੰਗ ਦੀ। ਮੈਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਜਿੱਦ ਛੱਡ ਦਿਓ। 6 ਮਹੀਨੇ ਹੋ ਗਏ, 26 ਤਰੀਕ ਨੂੰ 6 ਮਹੀਨੇ ਹੋ ਜਾਣਗੇ ਆ ਜਿਹੜੇ ਕਿਸਾਨ ਆਪਣੀ ਮੰਗਾਂ ਵਾਸਤੇ 6 ਮਹੀਨੇ 400 ਕਿਸਾਨ ਸ਼ਹੀਦ ਹੋ ਗਏ ਆ। ਇੱਕ ਜਾਨ ਵੀ ਬਹੁਤ ਵੱਡੀ ਗੱਲ ਹੁੰਦੀ ਹੈ, ਤਾਂ 400 ਕਿਸਾਨਾਂ ਨੇ ਆਪਣੀ ਜਾਨਾਂ ਦੇ ਦਿੱਤੀਆਂ, ਉਹਨਾਂ ਨੂੰ ਲਾਠੀਆਂ ਵੀ ਤੁਸੀਂ ਮਾਰੀਆਂ,
ਉਹਨਾਂ ਦੇ ਤੁਸੀਂ ਸਾਰਾ ਕੁਝ ਜੋ ਕਰ ਸਕਦੇ ਕੀਤਾ ਹੈ। ਆਹ ਕਿਸਾਨ ਦੇਸ਼ ਦੇ ਆਪਣੇ ਬੱਚੇ ਹੈ ਔਰ ਉਹ ਲੋਕ ਹੈ ਜਿਨ੍ਹਾਂ ਨੇ ਦੇਸ਼ ਨੂੰ ਅੱਜ ਖੜਾ ਕੀਤਾ ਜੋ ਅੱਜ ਖੜਾ ਹੈ ਉਸ ਕਰਕੇ ਖੜਾ ਹੈ। ਅਤੇ ਇਸ ਕਰਕੇ ਜਿਹੜੀਆਂ ਕੰਡੀਸ਼ਨਾਂ ਲਾ ਰਹੇ ਹੈ ਕਿ ਅਸੀਂ ਕਿਸਾਨ, ਮੈਂ ਕਹਿੰਦਾ ਵੱਡੀ ਗੱਲ ਹੈ ਕਿਸਾਨਾਂ ਨੇ ਚਿੱਠੀ ਲਿਖੀ ਹੈ ਕਿ ਅਸੀਂ ਗੱਲ ਕਰਨ ਨੂੰ ਤਿਆਰ ਹੈ, ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਉਹਨਾਂ ਦੀ ਟੀਮ ਕੰਡੀਸ਼ਨਾਂ ਲਾਉਣ ਲੱਗ ਗਈ। ਐਡੇ ਕਿੱਡੇ ਵੱਡੇ ਹੋ ਗਏ ਕਿ ਅਸੀਂ ਕੰਡੀਸ਼ਨ ਲਾਵਾਂਗੇ, ਪਹਿਲੇ ਆਹ ਕਰੋ ਫਿਰ ਸਾਡੇ ਨਾਲ ਗੱਲ ਕਰਨਾ। ਉਹ ਡੈਮੋਕ੍ਰੇਸੀ ਵਿੱਚ ਕੰਡੀਸ਼ਨਾਂ ਨਹੀਂ ਹੁੰਦੀਆਂ, ਡੈਮੋਕ੍ਰੇਸੀ ਵਿੱਚ ਜਿਹੜੀ ਸਰਕਾਰ ਹੁੰਦੀ ਉਹਦਾ ਫਰਜ਼ ਹੈ ਲੋਕਾਂ ਦੀਆਂ ਭਾਵਨਾ ਨੂੰ ਸਮਝ ਕੇ ਉਹਨਾਂ ਨੂੰ ਨਾਲ ਜੋੜਨ ਦਾ। ਇੱਥੇ ਡਾਂਗ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਅਤੇ ਮੈਂ ਬੇਨਤੀ ਕਰਨਾ ਚਾਹੁੰਦਾ ਕੰਡੀਸ਼ਨ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਕੋਈ ਕੰਡੀਸ਼ਨ ਅਨਕੰਡੀਸ਼ਨਲੀ ਟਾਕਸ ਮੋਦੀ ਸਾਹਿਬ ਨੂੰ ਕਰਨੀਆਂ ਚਾਹੀਦੀਆਂ, ਕੋਈ ਕੰਡੀਸ਼ਨ ਨਹੀਂ ਲਾਉਣੀ ਚਾਹੀਦੀ। ਮੈਂ ਇੱਕ ਦੂਜੀ ਗੱਲ ਕਰਦਾ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਮੁੱਖ ਮੰਤਰੀ ਜੀ ਨੂੰ, ਮੁੱਖ ਮੰਤਰੀ ਜੀ ਤੁਸੀਂ ਮਿੰਟਾਂ 'ਚ ਬਿਆਨ ਦੇ ਦਿੰਦੇ ਹੋ, ਮੈਨੂੰ ਲੱਗਦਾ ਤੁਹਾਨੂੰ ਪਤਾ ਹੀ ਨਹੀਂ ਹੋਣਾ ਕਿ ਕੱਲ੍ਹ ਕਿਹਨੇ ਬਿਆਨ ਦਿੱਤਾ, ਪਰਸੋਂ ਕੀ ਦਿੱਤਾ, ਚੌਥੇ ਕੀ ਬਿਆਨ ਦਿੱਤਾ। ਬਿਆਨ ਦੇ ਦਿੰਦੇ ਹੋ ਕਿ ਜਿਹੜੇ ਬਿਆਨ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਦਿੱਤਾ ਕਿ ਹਰ ਕਿਸਾਨ ਜਿਹੜਾ ਸ਼ਹੀਦ ਹੋਊਗਾ ਉਹਨੂੰ ਮੈਂ 5 ਲੱਖ ਰੁਪਇਆ ਦਊਂਗਾ, ਉਹਨੂੰ ਸਰਕਾਰੀ ਨੌਕਰੀ ਦਊਂਗਾ। 400 ਤੋਂ ਵੱਧ ਸ਼ਹੀਦ ਹੋ ਗਏ ਹੈ, ਮੈਨੂੰ ਲੱਗਦਾ 150 ਨੂੰ 5 ਲੱਖ ਮਿਲਿਆ, ਬਾਕੀ ਨੂੰ ਤਾਂ ਮਿਲਿਆ ਹੀ ਨਹੀਂ। ਨੌਕਰੀ ਇੱਕ ਨੂੰ ਨਹੀਂ ਮਿਲੀ, ਪੈਨਸ਼ਨ ਇੱਕ ਨੂੰ ਨਹੀਂ ਮਿਲੀ, ਇਕੱਲੇ ਬਿਆਨ। ਆਹ ਇੱਕ ਆਦਤ ਬਣ ਗਈ ਹੈ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ, ਝੂਠ ਤੇ ਝੂਠ। ਗੁੜਕਾ ਸਾਹਿਬ ਵੀ ਝੂਠੀ ਸੌ ਖਾ ਕੇ ਦੇਖੋ ਕਿੱਡੇ ਵਾਅਦੇ ਕੀਤੇ ਸੀ, ਇੱਕ ਨਹੀਂ ਪੂਰਾ ਕੀਤਾ। ਹੁਣ ਇਸ ਸੰਘਰਸ਼ ਵਿੱਚ ਜਾਨਾਂ ਚਲੇ ਗਈਆਂ, ਲੋਕਾਂ ਦੇ ਕੇਸ ਹੋ ਗਏ, ਕੋਈ ਵਿਡਰਾਅ ਨਹੀਂ ਹੋਏ। ਕੇਸ ਵਿਡਰਾਅ ਹੋਣੇ ਚਾਹੀਦੇ ਹੈ, ਗਵਰਨਮੈਂਟ ਆਫ ਇੰਡੀਆ ਵੀ ਵਿਡਰਾਅ ਕਰੇ, ਪੰਜਾਬ ਸਰਕਾਰ ਵੀ ਵਿਡਰਾਅ ਕਰੇ। ਆ ਜਿਹੜੇ ਆ ਜਿੰਨੇ ਵੀ ਹੈਗੇ ਆਪਣੀਆਂ ਆ ਜਿਹੜੀਆਂ ਆ ਜਿਹੜੇ ਪੈਸੇ ਦੇਣੇ ਆ, ਪੈਨਸ਼ਨ ਦੇਣੀ ਆ, ਨਾਲ ਦੇ ਨਾਲ ਪੰਜਾਬ ਸਰਕਾਰ ਨੂੰ ਲਾਗੂ ਕਰਨੀ ਚਾਹੀਦੀ ਹੈ। ਤੀਜੀ ਗੱਲ ਮੈਂ ਕਹਿਣਾ ਚਾਹੁੰਦਾ, ਮੁਲਾਜ਼ਮਾਂ ਦੇ ਪਿੱਠ 'ਤੇ ਫਿਰ ਤੋਂ ਸ਼ੁਰਾ ਮਾਰ ਰਿਹਾ ਕੈਪਟਨ ਅਮਰਿੰਦਰ ਸਿੰਘ। ਅਨਾਊਂਸ ਕੀਤਾ ਕਿ ਅਸੀਂ ਪੇ ਕਮਿਸ਼ਨ ਲਾਗੂ ਕਰਾਂਗੇ, ਪੇ ਕਮਿਸ਼ਨ ਦੀ ਰਿਪੋਰਟ ਲੈ ਲਈ, ਪਰ ਰਿਪੋਰਟ ਹੁਣ ਖੂਹ ਖਾਤੇ ਪਾਤੀ, ਕੋਈ ਫੈਸਲਾ ਨਹੀਂ ਕੀਤਾ ਪੇ ਕਮਿਸ਼ਨ। ਜਦੋਂ ਪੇ ਕਮਿਸ਼ਨ ਦੀ ਰਿਪੋਰਟ ਆਉਂਦੀ ਹੈ ਉਹਦੇ ਬਾਅਦ ਸਰਕਾਰ ਫੈਸਲਾ ਕਰਦੀ ਹੈ ਕਿ ਇਸ ਪੇ ਕਮਿਸ਼ਨ ਦੀ ਰਿਪੋਰਟ ਦੇ ਅਧੀਨ ਆਹ ਚੀਜ਼ਾਂ ਕਹੀਆਂ ਗਈਆਂ ਅਤੇ ਆਹ ਚੀਜ਼ਾਂ ਅਸੀਂ ਮੰਨੀਆਂ, ਇਹਦਾ ਆਹ ਇੰਨੀ ਇੰਨੀ ਪੈਨਸ਼ਨ, ਇੰਨੀ ਇੰਨੀ ਸੈਲਰੀ ਆਹ ਹੋਊਗੀ। ਕੁਛ ਨਹੀਂ ਕੀਤਾ ਇਹਨਾਂ ਨੇ, 6 ਮਹੀਨੇ ਹੋਏ ਕੁਛ ਨਹੀਂ ਕੀਤਾ, ਇਕੱਲੇ ਖੂਹ ਖਾਤੇ ਪਾ ਦਿੱਤੀ। ਅਤੇ ਉਹਨਾਂ ਦਾ ਮਨ ਹੈ ਕਿ 6 ਮਹੀਨੇ ਟਪਾ ਦਿਓ ਹੋਰ, ਜਾਂਦੇ ਜਾਂਦੇ ਆਪਾਂ ਦੇਖਾਂਗੇ ਕੀ ਕਰਨਾ। ਉਵੇਂ ਹੀ ਕੈਪਟਨ ਸਾਹਿਬ, ਤੁਸੀਂ ਆਪਣੇ ਚੋਣ ਪੱਤਰ ਵਿੱਚ ਵਾਅਦਾ ਕੀਤਾ ਸੀ ਕਿ ਅਸੀਂ ਜਿੰਨੇ ਕੰਟਰੈਕਚੁਅਲ ਇੰਪਲੋਈਜ਼ ਹੈ ਸਾਰਿਆਂ ਨੂੰ ਪੱਕਾ ਕਰਾਂਗੇ। ਆਹ ਤੁਸੀਂ ਵਾਅਦਾ ਸੀ, ਤੁਸੀਂ ਜਿਹਦੇ ਕਰਕੇ ਜਿਸ ਵਾਅਦੇ ਨਾਲ ਤੁਸੀਂ ਮੁੱਖ ਮੰਤਰੀ ਬਣੇ ਹੋ। ਅੱਜ ਪੰਜਾਬ ਦੇ ਹਰ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਕਮੇਟੀ ਵਿੱਚ ਜੇ ਸਫਾਈ ਮਜ਼ਦੂਰ ਧਰਨੇ 'ਤੇ ਹੈ, ਕਿਉਂ ਹੈ? ਕਿਉਂਕਿ 4 ਸਾਲ ਲਾਰਾ ਲਾਉਂਦੇ ਰਹੇ ਮੁੱਖ ਮੰਤਰੀ, 4 ਸਾਲ ਲਾਰੇ ਲਾਉਂਦੇ ਰਹੇ। ਜੇ SGPC ਕੋਈ ਛੋਟੀ ਜਿਹੀ ਸੰਸਥਾ ਹੈ ਪੰਜਾਬ ਸਰਕਾਰ ਦੇ ਸਾਹਮਣੇ, ਜੇ SGPC ਲੈ ਸਕਦੀ ਹੈ 6 ਦਿਨਾਂ ਦੇ ਅੰਦਰ, ਪੰਜਾਬ ਸਰਕਾਰ ਕਿਉਂ ਨਹੀਂ ਕਰੇ? ਡਰਾਈ ਕੀ ਹੋ ਰਿਹਾ? ਕਿਉਂਕਿ ਪੈਸਾ ਕੱਢਣ ਨੂੰ ਤਿਆਰ ਨਹੀਂ ਮੁੱਖ ਮੰਤਰੀ ਦਾ ਕੋਈ ਪਲਾਨ ਨਹੀਂ। ਜਦੋਂ ਜੰਗ ਲੜੀ ਨਾ, ਜਨਰਲ ਜੋ ਜਨਰਲ ਹੁੰਦਾ ਫੌਜ ਦਾ, ਪੂਰੀ ਪਲੈਨਿੰਗ, ਨਕਸ਼ੇ 'ਤੇ ਪੂਰੀ ਪਲੈਨਿੰਗ ਹੋ ਜਾਂਦੀ ਹੈ ਕਿ ਇੱਕ ਇੱਕ ਮਿੰਟ ਦਾ ਕੀ ਪ੍ਰੋਗਰਾਮ ਹੋਊਗਾ। ਪੰਜਾਬ ਸਰਕਾਰ ਨੂੰ ਅਗਲੇ 6 ਮਹੀਨੇ ਦਾ ਨਹੀਂ ਪਤਾ ਕਰਨਾ ਕੀ ਹੈ। ਮੈਂ ਤਾਂਹੀਓ ਉਹਨਾਂ ਨੂੰ ਅੱਜ ਮੈਂ ਗੱਲ ਕੀਤੀ ਹੈ ਕਿ 6 ਮਹੀਨੇ 'ਚ, ਮੈਂ ਕਹਿੰਦਾ 6 ਮਹੀਨੇ 'ਚ ਪੰਜਾਬ ਵੈਕਸੀਨੇਟ ਹੋ ਸਕਦਾ। ਜੇ ਬੰਬਈ ਤੁਸੀਂ ਐਂ ਕਰੋ, ਟੈਲੀਫੋਨ ਕਰੋ ਜਾਂ ਇੰਟਰਨੈਟ 'ਤੇ ਚੈੱਕ ਕਰੋ, ਬੰਬਈ ਮਿਊਨਸਪਲ ਕਾਰਪੋਰੇਸ਼ਨ ਨੇ ਵੈਕਸੀਨ ਵੀ ਇੰਤਜ਼ਾਮ ਕਰ ਲਈ ਹੈ 600 ਕਰੋੜ ਰੁਪਏ, ਅਤੇ ਉਹਨਾਂ ਦਾ ਪਲਾਨ ਹੈ ਕਿ 6 ਮਹੀਨੇ ਦੇ ਅੰਦਰ ਅਸੀਂ ਪੂਰੇ ਬੰਬਈ ਮਿਊਨਸਪਲ ਕਾਰਪੋਰੇਸ਼ਨ, ਬੰਬਈ ਮਿਊਨਸਪਲ ਕਾਰਪੋਰੇਸ਼ਨ ਦੀ ਆਬਾਦੀ ਪੰਜਾਬ ਜਿੰਨੀ ਹੈ।
ਕੋਵੈਕਸਿਨ ਤੇ ਸਪੂਟਨਿਕ ਜਲਦੀ ਹੀ ਤੁਸੀਂ ਅੱਜ ਅਖਬਾਰ ਪੜ੍ਹੋ, ਅੱਜ ਨਾਲ ਉਹਨਾਂ ਦੀ ਐਪਲੀਕੇਸ਼ਨ ਗਈ ਹੈ, ਨਾਲ ਦੇ ਨਾਲ ਹੋ ਜਾਣਗੀਆਂ ਸਾਰੀਆਂ। मैं उही कह रहा अर्चना जिहड़ा मुख्यमंत्री नूं आई नहीं पता हो की रहा है सूबे च, मुझे कि एस एच ओ की वैक्सीन लाने वास्ते तुहानूं एस एच ओ की लोड़ पे मोर लै जाईदी है। इहदों मतलब माड़ी गल की है, आ सारे तरीके है लोगों को भंबल गुस्से पाने, दवाई है नहीं जान के लोग लाइना च ना लगन तो लोग चक्कर मारते रहन। वैक्सीन तुसी आधार कार्ड दे लो, हर तुसी आधार कार्ड बनाया, थोड़ी आई कार्ड हैगा सारे का, तुसी कल्ला वैक्सीन जो गवर्नमेंट ऑफ इंडिया का पोर्टल है वो दो चीज़ा चाहिए, एक थोड़ा आधार नंबर तो एक टेलीफोन नंबर, आ दोनों चीज़ा चाहिए होर कुछ नहीं चाहिए। डर मिलना मुख्यमंत्री ने, मैं अफसोस है मुख्यमंत्री सब तो पहले जिन्होंने अपने दो मिनट वैक्सीन लवा ले, अखीर च मुख्यमंत्री नूं सब तो अखीर च लाना चाहिए सी, इत्थे सब तो पहले अपने आप नूं सेव करके बह गए, हुण भावें जो जीवन मरन उहनूं कोई फिक्र नहीं। सेवा का कुछ मिसयूज हुंदा, सेवा जे कोई सेवा हो रही है सिर्फ उन्होंने मिर्चा क्यों लगी जाए, तुसी आप कि आम आदमी पार्टी का कल असी नहीं, साडे श्रोमणी अकाली दल के वर्कर लंगर सेवा कर रहे हैं, हुण जिहड़ा दूजा सेवा जिहड़ी श्रोमणी, मैं वधाई देना श्रोमणी अकाली दल के वर्करां नूं, कई हलका चार्जर ने ऑक्सीजन दीआं मशीनां आप खरीद लिया तो घर घर ऑक्सीजन की सेवा शुरू कर दी है, जे श्रोमणी अकाली दल के लीडरशिप वर्कर घर सेवा कर रही है, किसी ने रोकिया आम आदमी पार्टी, किसी ने रोकिया कांग्रेस को, कितने एक मिनट मैनू दस दौ एक मिनिस्टर पिछले छे महीने किसी हस्पताल च गया हो, एक इन्हां दा सैकटरी गवर्नमेंट जिहड़ा इत्थे बैठे दिल्ली च चंडीगढ़ बैठे सैकटरी, एक जिहड़ा कोई दफ्तर अफसर गया हो उन्हां दे हस्पताल च, एक डिप्टी कमिश्नर दस दौ पूरे पंजाब च जिहड़ा एक हस्पताल जाके देखिया हो कि हालात की है। एक्चुअली ना सीएम दा कोई पता नहीं, डेली स्टेटमेंट बदलती है, सीएम चेंजेस स्टेटमेंट एवरी मिनट, एंड आई डोंट थिंक सो इट कैन बी अ सीएम स्टेटमेंट ऑल्सो, क्योंकि सीएम नूं तो पता ही नहीं कि उनका मीडिया एडवाइजर ही डेली भेजते रहते स्टेटमेंट, तो अधिया चीज़ा मैं देखे सीएम को टाइम है नहीं, वो तो मतलब इंजैक्शन ला के एसी छड़ के पे है, इतने तो उन्हें छड़िया अफसर दे कि तुम कोई मर्जी स्टेटमेंट दे दिया करो, बाद स्टेटमेंट का रिजल्ट आता गलत आ जाए फिर वो चेंज कर देंगे। थैंक यू। असी श्रोमणी अकाली दल ने, मैं कल भी अनाउंस किया कि यह संघर्ष न पूरी साडा 26 तरीक वास्ते, मैं अपने सारे वर्करां नूं बेनती की है कि जिवें हुण संघर्ष दे विच पहले भी असी लगातार साडी ऑर्गनाइजेशन अकाली दल लगातार संघर्ष विच पार्टिसिपेट किया, बड़े जोर नाल ग्रास रूट लेवल ते पार्टिसिपेट किया, ते हुण इस संघर्ष विच 26 तरीक नूं काले फ्लैग लाउंगे। थैंक यू।